लुधियाना दे विच पुलिस नूं एक कामयाबी हाथ लगी सी जिस दे विच मुंडे कुड़ियां जिहड़े कि पंजाब दे वख-वख ज़िलिआं नाल संबंधित भी सी उहनां दे विच कुछ ते कुछ देश भर दे सूबे भर दे विचों कुछ महाराष्ट्र दे कोई छत्तीसगढ़ दे कोई हिमाचल दे कोई कितों दा कोई कितों दा उह सारे दे सारे जिहड़ा एक पूरे दा पूरा गैंग सी उह इंटरनेशनल एक फर्जी कॉल सेंटर चला रहे सी जिस दा खुलासा लुधियाना दे सी पी ने किया मनदीप सिंह सिद्धू ने किया। उस तों बाद उस दे विच एक खुलासा होर होया है कि एक ब्लाक प्रधान ने आत्मनगर लुधियाना दे कांग्रेस दे उस नूं भी गिरफ्तार किया गया और उस नूं मुख मुलजम दे तौर दे उत्ते पुलिस देख रही है। बाकी पुछगिछ होनी है कि वह कॉल सेंटर जिहड़ा फर्जी चल रहा सी उस दे विच कांग्रेस दे इस आगू की की भूमिका रही। पर आम आदमी पार्टी नूं मौका मिलिया ते आम आदमी पार्टी दे विधायक ने जिहड़े लुधियाने नाल संबंधित ही गुरप्रीत बस्सी गोगी उन्होंने सवाल खड़े किए और कहा कि अमरिंदर सिंह राजा वड़िंग कांग्रेस के प्रधान को इन्हां दा ध्यान रखना चाहिए क्योंकि इहो जिहे बंदियां नूं जिम्मेवारियां दे रहे ने ब्लाक प्रधान तक दे अहुदे दिते जा रहे ने पर फर्जी कॉल सेंटरां दे विच लिप्त ने अजिहे धंधियां दे विच मिले हुए ने। लुधियाना दे इस विधायक ने गुरप्रीत गोगी साडी गलबात हुई उन्होंने नाल उन्होंने सारे मसले के बारे अपनी टिप्पणी की है और होरना मसलों के उत्ते भी असी उन्होंने सवाल किया खास करके जिमें माल महकमे के अधिकारी जां उन्होंने खुद की मुश्किल आ रही है काम करवाउण दे विच जां नहीं आ रही जां बाकी जिहड़े आम आदमी पार्टी के विधायक छापे मारते हैं तो अफसर औखे क्यों हो जाते हैं। ये सारे मसलों बारे गुरप्रीत गोगी की बोले ने पहला वो सुनो फिर विस्तार नाल दसांगे कि लुधियाने वाले वो इंटरनेशनल फर्जी कॉल सेंटर का पूरा मसला है कि MLA साहब लुधियाना दे विच जिहड़ी एक पुलिस ने वड्डी कार्रवाई की लुधियाना पुलिस कमिश्नर मनदीप सिंह सिद्धू होरां ने इंटरनेशनल कॉल सेंटर का पर्दाफाश किया उस जिहड़ियां गिरफ्तारियां हो रही ने उस नूं लैके तुसीं की कहना चाहोगे? ਸਾਡੀ ਪੰਜਾਬ ਪੁਲਿਸ ਪੂਰੀ ਮੁਸਤੈਦ ਆ ਔਰ ਬਹੁਤ ਵਧੀਆ ਕੰਮ ਕਰ ਰਹੇ ਨੇ ਸਾਡੇ DP ਸਾਹਿਬ ਲੁਧਿਆਣੇ ਤੋਂ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਜਿਹੜਾ ਇਹ ਰੈਕਟ ਦਾ ਪਰਦਾ ਫਾਸ਼ ਕੀਤਾ ਔਰ ਇਹਦੇ ਨਾਲ ਕੀ ਆ ਵੀ ਜਿਹੜੇ ਆਮ ਭੋਲੇ ਭਾਲੇ ਲੋਕ ਨੇ ਉਹਨਾਂ ਨੂੰ ਨਿਜਾਤ ਮਿਲੀ ਆ ਔਰ ਜਿੰਨੇ ਅਪਰਾਧੀ ਨੇ ਜਿਹਨਾਂ ਨੂੰ ਕਮ ਸੇ ਕਮ ਸਲਾਖਾਂ ਚ ਕਰਕੇ ਅਸੀਂ ਆਮ ਭੋਲੇ ਭਾਲਾ ਦੀਆਂ ਲੋਕਾਂ ਨੂੰ ਜਿਹੜੀਆਂ ਜੇਬਾਂ ਨੂੰ ਚੂਨਾ ਲਾਉਂਦੇ ਫਿਰਦੇ ਸੀ ਕਮ ਸੇ ਕਮ ਉਸ ਚੀਜ਼ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਜਿਹੜਾ ਵਧੀਆ ਉਦਮ ਕੀਤਾ ਗਿਆ ਉਹਦੀ ਬਹੁਤ ਠੱਲ ਪਏਗੀ ਇਸ ਚੀਜ਼। एक गल होर नोट करने वाली है जी जिहड़ा खास करके कांग्रेस नाल संबंधित एक व्यक्ति दस्या जा रहा जी दी गिरफ्तारी हुई है उहदे बारे तुसीं किन्ना कुछ जानदे हो कदों तों लिप्त सी इस मसले च? देखो मैं तां उहदा कोई जान पछाण तां कदी हुंदी आ मतलब सानूं तां तुहाडे तों मीडिया राही पता लग्गिआ वी उह ब्लाक प्रधान बणाया गिआ कांग्रेस दा पिछले आदमनगर हल्के तों जिहदे विच जिहदा नाम जो वी है मैं नाम भुल गिआ दा की जिहड़ा कहिंदे हो साहिल नाम है शायद हाँ जो भी आ कहना मतलब जेड़ा भी बंदा यह ब्लाक प्रधान बनाया यह कांग्रेस के राजे वड़िंग साहब को बड़ा सोच समझ के बनाना चाहिए अफसर एक बड़ा एक अहम एक अहदा होंगे ब्लाक प्रधान का जिदे के बंद मतलब अपनी पार्टी अगे स्ट्रोंग करने वास्ते वार्डा के उ ब्लाक प्रधान लाए होंगे ने पर जे ऐसे अपराधी लोग यह कांग्रेस वाले लगा रहे ने तो इन्हों की सोच उही रहेगी भी अपने जिस तरीके इन्होंने पुराने पहला यह करते आ रहे थे पंजाब में लुटिया कुटिया उसे तरीके अपने जी नवी पनीरी अपने जरा जरा यह दे रहे ने बूस्ट अपराधी लोग अगे लियाइए ताकि इन्हों की कांग्रेस पार्टी का टोट हल्ला चलता रहे पर जी MLA साहब एक गल ये भी दसो कि जी सारी कार्रवाई तुम क्या पुलिस बहुत मुस्तैदी न लगी हुई है जोड़ा इंटरनेशनल फर्जी कॉल सेंटर चल रहा है ये बारे थोड़े ध्यान में पहला सी अजिंह गल् चल रही ने शिकायत आम आदमी पार्टी वालों ही हुई सी या पुलिस ने अपने पद्धर से सूह मिली किस तरह का कोई गैंग चल रहा है? देखो कुछ ना कुछ पुलिस को क्लू मिलता ही है ना जी कि जी ठीक है ना तो इस चीज का तो फिर मानजोग साढ़े CP साहब ही दस सकते हैं किस तरीके उन्होंने ये बड़ा शिकंजा कसा और बड़ा पंजाब एक ठल पाई है इस चीज की जिन्हें फड़ फड़ के प्रति उन्होंने रिकॉर्ड कैम करता है इस बार जिन्हें भी उन्होंने फड़े ने बंदे बहुत अच्छा अच्छा कदमा पंजाब पुलिस का। एक MLA साहब होर मसला जिहड़ा तुसीं ध्यान च लिआंदा बकायदा प्रैस कॉन्फ्रेंस करदे हो मुख विधान सभा स्पीकर कुलतार सिंह संधवा साहब तक मसला पहुँचाउंदे हो कि एक IS अफसर है वह जिवें उहनूं पेश आउणा चाहीदा सी तुहाडे नाल आया नहीं तो वह पूरा मसला अपनी पहली बारी गल हो रही है इस मसले बाबत एक तो थोड़ा बैकग्राउंड दसो और कित्थे तक गल पुजी है?
देखो जी वह बैकग्राउंड तो सारे चैनलों से आ चुकी हूँ बार बार तो मैं की दसवीं हाँ जी यही है भी अब उन्होंने 25 तरीक समन किया मेरा ख्याल है प्रिविलेज कमेटी मूहे आए हो नहीं आए हो अजे मैं पता नहीं इस चीज का पर अच 25 तरीक समन किया गया प्रिविलेज कमेटी वालों विधानसभा जी ਤੁਸੀਂ ਹੁਣ ਜਿਹੜੀ ਟੇਕ ਲਗਾਈ ਹੋਈ ਹੈ ਉਸ ਕਮੇਟੀ ਅੱਗੇ ਲਗਾਈ ਹੋਈ ਹੈ ਜਾਂ ਇਸ ਤੋਂ ਅਗਲੇ ਵੀ ਕੋਈ ਕਦਮ ਸੋਚਿਆ ਜੇ ਨਹੀਂ ਕਾਰਵਾਈ ਹੁੰਦੀ ਤਾਂ ਕੀ ਕਰੋਗੇ ਨਹੀਂ ਸਾਨੂੰ ਆਪਣੀ ਕਮੇਟੀ ਵਿਧਾਨ ਸਭਾ ਤੇ ਪੂਰਾ ਮਾਣ ਆ ਮਾਨਯੋਗ ਸਪੀਕਰ ਸਾਹਿਬ ਤੇ ਪੂਰਾ ਮਾਣ ਆ ਉਹ ਹਰ ਐਮਐਲਏ ਦੀ ਕਦਰ ਕਰਦੇ ਨੇ ਔਰ ਕਿਸੇ ਦੀ ਇੱਜ਼ਤ ਨੂੰ ਇਤਾ ਆਪ ਨੂੰ ਹੋਣ ਦੇਣਗੇ ਤੇ ਸਾਨੂੰ ਆਪਣੇ ਤੇ ਪੂਰਾ ਭਰੋਸਾ ਸਾਡੇ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਸਾਹਿਬ ਤੇ ਵੀ ਔਰ ਮਾਨਯੋਗ ਸਪੀਕਰ ਸਾਹਿਬ ਤੇ ਔਰ ਭਗਵੰਤ ਸਿੰਘ ਮਾਨ ਜੀ ਦੇ ਜੀ ਜੀ ਤਾਂ ਲੁਧਿਆਣੇ ਦੇ ਵਿੱਚ ਕਿਸੇ ਹੋਰ ਤਰ੍ਹਾਂ ਦਾ ਕੋਈ ਐਸਾ ਮਸਲਾ ਜਿਹੜਾ ਸ਼ਾਇਦ ਹੋ ਸਕਦਾ ਉੱਚ ਅਧਿਕਾਰੀਆਂ ਦੇ ਜਾਂ ਹੋਰਨਾਂ ਦੇ ਧਿਆਨ ਵਿੱਚ ਨਾ ਹੋਵੇ ਤੁਸੀਂ ਦਿਵਾਉਣਾ ਚਾਹੋ ਕਿ ਸਰਕਾਰ ਨੇ ਜੇ ਸਹੀ ਪਾਸੇ ਤੁਰਨਾ ਹੈ ਤੇ ਆਹ ਕੰਮ ਵੀ ਧਿਆਨ ਦੇਣ ਦੀ ਲੋੜ ਆ ਅਸੀਂ ਕਰ ਰਹੇ ਹਾਂ ਜੀ ਅਸੀਂ ਕਰ ਰਹੇ ਹਾਂ ਸਰਕਾਰ ਪੂਰੇ ਸਾਰੇ ਪਾਸੇ ਧਿਆਨ ਦੇ ਰਹੀ ਆ ਕੋਈ ਐਸੀ ਗੱਲ ਨਹੀਂ ਹੈਗੀ ਔਰ ਅਸੀਂ ਆਪਣੇ ਪੱਧਰ ਤੇ ਵੀ ਕੰਮ ਕਰ ਰਹੇ ਹਾਂ ਬੜਾ ਵਧੀਆ ਸਾਡਾ ਸਾਰਾ ਜਿੰਨਾ ਵੀ ਸਾਡੀ ਐਡਮਿਨਿਸਟ੍ਰੇਸ਼ਨ ਬੜੀ ਵਧੀਆ ਚੱਲ ਰਹੀ ਆ ਸਰਕਾਰ ਬੜੇ ਐਮਐਲਏ ਸਾਰੇ ਮਿਨਿਸਟਰ ਸਾਰੇ ਵਧੀਆ ਕੰਮ ਕਰ ਰਹੇ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਤੁਹਾਨੂੰ ਪਤਾ ਹਮੇਸ਼ਾ ਹਲਕੇ ਇਲਾਕਿਆਂ 'ਚ ਹੀ ਰਹਿੰਦੇ ਨੇ ਪੰਜਾਬ 'ਚ ਘੁੰਮਦੇ ਨੇ ਉਹ ਭਾਵੇਂ ਹੜ ਹੋਣ ਭਾਵੇਂ ਕਿਸਾਨਾਂ ਦੀ ਪ੍ਰੋਬਲਮ ਹੋਵੇ ਭਾਵੇਂ ਵਪਾਰੀਆਂ ਦੀ ਹੋਵੇ ਭਾਵੇਂ ਨੌਜਵਾਨਾਂ ਦੀ ਹੋਵੇ ਭਾਵੇਂ ਸਟੂਡੈਂਟਸ ਦੀ ਹੋਵੇ ਭਾਵੇਂ ਗਰੀਬ ਵਰਗ ਦੀ ਹੋਵੇ ਹਰ ਪਾਸੇ ਜਾ ਕੇ ਉਹ ਬਿੱਲ ਵਿੱਚ ਵੜ ਕੇ ਜੀ ਮੇਰਾ ਸਵਾਲ ਇਸ ਕਰਕੇ ਵੀ ਸੀ ਕਿਉਂਕਿ ਮਾਲ ਮਹਿਕਮੇ ਦੇ ਅਧਿਕਾਰੀ ਤੁਹਾਨੂੰ ਪਤਾ ਹੈ ਜੀ ਸਾਰੇ ਹੜਤਾਲ ਤੇ ਚਲੇ ਗਏ ਰੂਪਨਗਰ ਦੇ ਜਿਹੜੇ ਐਮਐਲਏ ਸਾਹਿਬ ਸੀ ਤੁਹਾਡੇ ਸਾਥੀ ਨੇ ਗਣੇਸ਼ ਚੱਡਾ ਜੀ ਉਹਨਾਂ ਨੇ ਇੱਕ ਰੇਡ ਮਾਰੀ ਤੋਂ ਸਾਰੇ ਨਾਰਾਜ਼ ਹੋ ਗਏ ਅਫਸਰ ਕਹਿੰਦੇ ਸਾਡੇ ਕੰਮ 'ਚ ਦਖਲ ਅੰਦਾਜ਼ੀ ਬਹੁਤ ਦਿੰਦੇ ਆ ਵਿਧਾਇਕ ਸਾਨੂੰ ਕੰਮ ਨਹੀਂ ਕਰਨ ਦਿੰਦੇ ਉਹ ਇਹ ਕਹਿ ਕੇ ਗਏ ਆ ਤੁਸੀਂ ਕੀ ਸਮਝਦੇ ਇਹਦੇ ਵਿੱਚ ਗੱਲ ਇਹ ਆ ਜਿਹੜਾ ਅਫਸਰਾਂ ਨੂੰ ਪੁਰਾਣੇ ਆ ਰਵਾਇਤੀ ਪਾਰਟੀਆਂ ਨੇ ਮੂੰਹ ਨੂੰ ਖੂਨ ਲਾਇਆ ਜੇ ਉਹ ਸਾਡੇ ਮਾਨਯੋਗ ਐਮਐਲਏ ਉਸ ਚੀਜ਼ ਨੂੰ ਨੱਤ ਪਾਉਣਾ ਚਾਹੁੰਦੇ ਆ ਪੰਜਾਬ ਨੂੰ ਬਦਲਾਵ ਦੀ ਤਰਫ਼ ਅਸੀਂ ਸਾਰੇ ਜਾਣੇ ਲੈ ਕੇ ਆਉਣਾ ਚਾਹੁੰਦੇ ਹਾਂ ਤੇ ਇਹ ਲੋਕ ਸੋਚਦੇ ਆ ਵੀ ਅਸੀਂ ਸ਼ਾਇਦ ਇਹਨਾਂ ਨੂੰ ਐਮਐਲਏਆਂ ਨੂੰ ਜਾਂ ਮਾਨਸਾ ਸਰਕਾਰ ਨੂੰ ਸਾਨੂੰ ਦਬਾ ਕੇ ਸਟ੍ਰਾਈਕਾਂ ਤੇ ਜਾ ਕੇ ਅਸੀਂ ਆਪਣੇ ਕੀ ਕਹਿੰਦੇ ਇੱਦਾਂ ਹੀ ਚੱਲਣ ਦੇਵਾਂਗੇ ਇੱਦਾਂ ਹੀ ਚੱਲਣਾ ਭਾਵੇਂ ਕੋਈ ਵੀ ਰੁਤਬੇ ਦੇ ਅਧਿਕਾਰੀ ਹੋਣ ਸਰਕਾਰ ਦੇ ਮਤਹਿਤ ਹੁੰਦੇ ਨੇ ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ ਲੋਕਾਂ ਨੂੰ ਜਵਾਬ ਦੇ ਅਸੀਂ ਹਾਂ ਲੋਕਾਂ ਦੀਆਂ ਵੋਟਾਂ ਅਸੀਂ ਲੈਂਦੇ ਹਾਂ ਲੋਕਾਂ ਦੇ ਕੰਮ ਅਸੀਂ ਕਰਦੇ ਹਾਂ ਔਰ ਲੋਕਾਂ ਨੂੰ ਇਹ ਦਫ਼ਤਰਾਂ ਦੇ ਵਿੱਚ ਜਲੀਲ ਕਰਕੇ ਲਾਈਨਾਂ 'ਚ ਖੜੇ ਕਰਦੇ ਹਾਂ ਉਹਨਾਂ ਦੇ ਓਬਜੈਕਸ਼ਨ ਲਾਉਂਦੇ ਹਰ ਗੱਲ ਦੇ ਉੱਤੇ ਤੇ ਇਹ ਚੀਜ਼ਾਂ ਹੁਣ ਬਰਦਾਸ਼ਤ ਨਹੀਂ ਹੋਣੀਆਂ ਉਹ ਤਾਂ ਸਿੱਧੇ ਕੰਮ ਹੋਣਗੇ ਜੀ ਕੀ ਤੁਹਾਨੂੰ ਵੀ ਦਿੱਕਤ ਆਉਂਦੀ ਹੈ ਮਾਲ ਮਹਿਕਮੇ 'ਚ ਖਾਸ ਕਰਕੇ ਤਹਿਸੀਲਾਂ ਕਚਹਿਰੀਆਂ 'ਚ ਕੰਮ ਕਰਾਉਣ ਲੱਗਿਆਂ ਨਹੀਂ ਜੀ ਨਹੀਂ ਜਿਹੜਾ ਵੀ ਸਾਡੇ ਸਾਹਮਣੇ ਸਾਨੂੰ ਨਜ਼ਰ ਆਉਂਦੀ ਕਿਤੇ ਪ੍ਰੋਬਲਮ ਆਉਂਦੀ ਆ ਅਸੀਂ ਆਪ ਫੌਰੀ ਤੌਰ ਤੇ ਆਪ ਜਾ ਕੇ ਉੱਥੇ ਐਕਸ਼ਨ ਕਰਦੇ ਹਾਂ ਜੀ ਉਸ ਚੀਜ਼ ਦਾ ਜੀ ਇਸ ਚੀਜ਼ ਦਾ ਤੇ ਸ਼ਲਾਘਾ ਕਰਦੇ ਸਾਰੇ ਐਮਐਲਏ ਦੀ ਉਹ ਸਾਰੇ ਆਪ ਫੀਲਡ ਦੇ ਵਿੱਚ ਜਾ ਕੇ ਦਫ਼ਤਰਾਂ 'ਚ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਦੇ ਨੇ ਜੇ ਅਸੀਂ ਹੱਲ ਕਰਦੇ ਹਾਂ ਤੇ ਅਫਸਰਾਂ ਨੂੰ ਸਾਡਾ ਸਹਿਯੋਗ ਦੇਣਾ ਜੀ ਜੀ ਸਾਈਕਾਂ ਤੇ ਜਾ ਕੇ ਸਾਨੂੰ ਇਸ ਤਰੀਕੇ ਨਾਲ ਕੌਣ ਵੀ ਭਾਈ ਪਤਾ ਨਹੀਂ ਸਰਕਾਰ ਗੋਡੇ ਟੇਕ ਦੂਗੀ ਸਰਕਾਰ ਗੋਡੇ ਟੇਕਣ ਵਾਲੀ ਹੈ ਜੀ ਇਹ ਅਸਾਂ ਸਿਸਟਮ ਦੀ ਜੋ ਗੰਦਾ ਸਿਸਟਮ ਆ ਉਹਨੂੰ ਸਹੀ ਕਰਨ ਲੱਗੇ ਹੋਏ ਆ ਜੀ ਸਾਰੇ ਜਾਣੇ ਰਲ ਜੀ ਤੁਸੀਂ ਸਾਡੇ ਨਾਲ ਜੁੜ ਕੇ ਜਾਣਕਾਰੀ ਸਾਂਝੀ ਕੀਤੀ ਹੈ ਜੀ ਬਹੁਤ ਸ਼ੁਕਰੀਆ ਧੰਨਵਾਦ ਜੀ ਧੰਨਵਾਦ ਤੁਸੀਂ ਖੁਦ ਸੁਣਿਆ ਆਮ ਆਦਮੀ ਪਾਰਟੀ ਦੇ ਵਿਧਾਇਕ ਕੀ ਕਹਿ ਰਹੇ ਨੇ ਔਰ ਉਹਨਾਂ ਨੇ ਇੱਥੋਂ ਤੱਕ ਕਿ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਇੱਕ ਤਰ੍ਹਾਂ ਦੀ ਨਸੀਹਤ ਦੇ ਦਿੱਤੀ ਹੈ ਸਲਾਹ ਦੇ ਦਿੱਤੀ ਹੈ ਕਿ ਉਹਨਾਂ ਨੂੰ ਕਿਹੋ ਜਿਹੇ ਕਾਂਗਰਸ ਦੇ ਵਿੱਚ ਬੰਦੇ ਭਰਤੀ ਕਰਨੇ ਚਾਹੀਦੇ ਨੇ ਅਹੁਦੇਦਾਰ ਭਰਤੀ ਕਰਨੇ ਚਾਹੀਦੇ ਨੇ ਇੱਕ ਇੰਟਰਨੈਸ਼ਨਲ ਕਾਲ ਸੈਂਟਰ ਸੀ ਜਿਹੜਾ ਫਰਜ਼ੀਵਾੜਾ ਕਰਦਾ ਸੀ ਕਿਵੇਂ ਉਹ ਠੱਗਦਾ ਹੋਵੇਗਾ ਜਾਂ ਕੋਈ ਹੋਰ ਉਹਨਾਂ ਦੇ ਕੀ ਪਲਾਨ ਹੋਣਗੇ ਉਹ ਸਾਰੀਆਂ ਗੱਲਾਂ ਦੀ ਤਫਤੀਸ਼ ਵੀ ਹੋ ਰਹੀ ਹੈ ਇੱਕ ਪਿਛਲੇ ਦਿਨਾਂ ਦੇ ਵਿੱਚ ਪ੍ਰੈਸ ਕਾਨਫਰੰਸ ਲੁਧਿਆਣਾ ਪੁਲਿਸ ਵੱਲੋਂ CP ਮਨਦੀਪ ਸਿੰਘ ਸਿੱਧੂ ਹੋਰਾਂ ਵੱਲੋਂ ਕੀਤੀ ਗਈ ਉਸ ਦੇ ਵਿੱਚ ਸਾਰੀਆਂ ਗੱਲਾਂ ਜਗ ਜ਼ਾਹਰ ਕਰ ਦਿੱਤੀਆਂ ਗਈਆਂ ਸੀ ਐਮਐਲਏ ਗੋਗੀ ਨੇ ਕਿਹਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਪ੍ਰਧਾਨ ਰਾਜਾ ਵੜਿੰਗ ਨੇ ਉਹਨਾਂ ਨੂੰ ਆਪਣੀ ਕਾਂਗਰਸ ਪਾਰਟੀ ਦੇ ਅਹੁਦੇਦਾਰਾਂ ਨੂੰ ਭਰਤੀ ਕਰਨ ਵੇਲੇ ਵੇਖਣਾ ਚਾਹੀਦਾ ਔਰ ਉਸੇ ਮਸਲੇ ਦੇ ਵਿੱਚ ਕਾਂਗਰਸ ਦੇ ਹੀ ਇੱਕ ਬਲਾਕ ਪ੍ਰਧਾਨ ਨੇ ਹਲਕਾ ਆਤਮ ਨਗਰ ਦਾ ਬਲਾਕ ਪ੍ਰਧਾਨ ਹੈ ਸਾਹਿਲ ਕਪੂਰ ਉਸ ਦੀ ਵੀ ਗ੍ਰਿਫਤਾਰੀ ਹੋਈ ਹੈ ਹੁਣ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਪੜਤਾਲ ਹੋਵੇਗੀ ਇਸ ਫਰਜ਼ੀਵਾੜੇ ਦੇ ਵਿੱਚ ਉਸ ਕਾਂਗਰਸ ਦੇ ਆਗੂ ਨੂੰ ਕਿਸ ਦਾ ਥਾਪੜਾ ਸੀ ਕਿਸ ਦੇ ਲੋਕਾਂ ਦੇ ਕਹਿਣ ਦੇ ਉੱਤੇ ਉਸ ਦੇ ਪਿੱਛੇ ਹੋਰ ਕੌਣ ਕੌਣ ਖੜਾ ਹੈ ਇਸ ਦੇ ਬਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕੁੱਲ ਮਿਲਾ ਕੇ ਕਿਹਾ ਜਾ ਸਕਦਾ ਇਹ ਕਾਂਗਰਸ ਪਾਰਟੀ ਨੂੰ ਘੇਰਨ ਦਾ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਵੀ ਮੌਕਾ ਮਿਲ ਗਿਆ ਔਰ ਇਸ ਮਸਲੇ ਦੇ ਵਿੱਚ ਘੇਰਨ ਦੀ ਕੋਸ਼ਿਸ਼ ਵੀ ਕੀਤੀ ਗਈ ਅਜਿਹੇ ਫਰਜ਼ੀਵਾੜੇ ਕਰਨ ਵਾਲੇ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ ਸਾਰਿਆਂ 'ਤੇ ਨੱਥ ਪੈਣੀ ਚਾਹੀਦੀ ਹੈ ਸਾਰਿਆਂ ਦੇ ਖਿਲਾਫ਼ ਜਲਦੀ ਤੋਂ ਜਲਦੀ ਸਖ਼ਤ ਤੋਂ ਸਖ਼ਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕੋਈ ਹੋਰ ਖਾਸ ਕਰਕੇ ਜਿਹੜੇ ਸਿਆਸਤ ਨਾਲ ਜੁੜੇ ਅਹੁਦੇਦਾਰ ਨੇ ਅਜਿਹੇ ਫਰਜ਼ੀਵਾੜੇ ਧੰਦਿਆਂ ਦੇ ਵਿੱਚ ਆਪਣੇ ਹਿੱਸੇਦਾਰੀ ਨਾ ਪਾਉਣ ਰਾਤੋ ਰਾਤ ਆ ਜਿਹੜਾ ਅਮੀਰ ਬਣਨ ਦੇ ਸੁਪਨੇ ਪਾਲੀ ਬੈਠੇ ਹੁੰਦੇ ਆ ਕਈ ਸਿਆਸਤਦਾਨ ਉਹਨਾਂ ਨੂੰ ਕਈ ਵਾਰ ਮਹਿੰਗੇ ਪੈ ਜਾਂਦੇ ਆ ਅਤੇ ਇਸੇ ਤਰ੍ਹਾਂ ਹੀ ਬਲਾਕ ਪ੍ਰਧਾਨ ਕਾਂਗਰਸ ਦੇ ਸਾਹਿਲ ਕਪੂਰ ਨੂੰ ਵੀ ਇਹ
जिहड़े ने सुफने महंगे पैंदे दिखाई दे रहे ने, जिस करके आम आदमी पार्टी के विधायकों ने भी इन्हां नूं घेरना शुरू कर दिता है। तुसीं इह सारे मसले बारे की सोचते हो? अपनी राय अपने सुझाव जरूर सांझे करो। फिलहाल तुसीं बने रहो ABC पंजाब दे नाल।